ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ ਸਿੱਧ ਸਿੱਧੀ ਮਨ ਵਜੀਆਂ ਵਾਥਾਈਆਂ। ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਉਣੇ ਆਈਆਂ, ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ, ਵਾਰ ਨਾ ਸਭਨਾ ਗੱਲਾਂ ਸਿਮਰਾ ਸੁਆਮੀ ਸੋ ਕਿਉ ਮਨੁ ਵਿਸਾਰਿਆ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ, ਸਾਚੇ ਸੱਚ ਬਾਕਿਆ ਨਾਨਕ ਕਰਦੇ ਰਹੇ। ਕਰਤਾ ਤੇਰਾ ਸਭ ਕਿਛ ਹੈ ਜਿਸ ਤੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ, ਕਹਿ ਨਾਨਕ ਸੱਚੇ ਸਾਹਿਬ ਗਿਆਨਾ ਕੀ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ ਜਨ ਭੁੱਖਾ ਗਰ ਪਾਇਆ, ਕਰ ਸ਼ਾਮ ਸੁਖ ਮਨਾਇ ਵਸਿਆ। ਬੋਲੋ ਜੀ ਸਤਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪ ਜੀ ਦੇ ਪਾਵਨ ਪੁੱਤਰ ਜਲ ਉਹਨਾਂ ਸਾਹਿਬ ਸ੍ਰੀ ਗੁਰੂ ਬੱਚਾ ਵਿਸ਼ਵ ਸਾਹਿਬ ਪੁੱਤਰ ਜੀ ਸਤਿਕਾਰ ਜਲ ਲਾਣੇ ਦੇ ਪਰਿਵਾਰਾਂ ਦੀ ਕਾਰਜ ਰਾਸਤੇ ਨੂੰ ਗੁਰਸ਼ਰਨ ਸਿੰਘ ਅਨੇਕਾਂ ਪਰਿਵਾਰਾਂ ਵੱਲੋਂ ਅਰਦਾਸਾਂ ਨੇ ਬੜੇ ਸੰਤਾਂ ਦੇ ਨਾਲ ਜੁੜਾਂ ਤੋਂ ਆਪ ਜੀ ਦੇ ਦਰ ਤੇ ਜੋ ਵੀ ਆਵੇ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾੜਾ ਦਿਨ ਨਹੀਂ। ਅਸਲ ਵਿੱਚ ਚੰਗਾ ਦਿਨ ਕਿਹੜਾ ਹੈ, ਚੰਗਾ ਮਹੀਨਾ ਜਿਹੜਾ ਹੈ, ਸਤਿਗੁਰੂ ਜੀ ਦੀ ਬੁੱਧੀ ਹੈ। ਸਤਿਗੁਰੂ ਜੀ 12 ਮਹਾਨਾਮੇ ਬਾਣੀ ਸੁੰਦਰ ਬਖਸ਼ਿਸ਼ ਕਰਦੇ ਆ ਕਿ ਮਹਾਦੇਵ ਸਮੂਰ ਸਭੇ ਜਿਤ ਤੋਂ ਨਦਰ ਕਰੇ ਨਾਮ ਕਮੰਗਲ ਦਰਸ਼ਨਾਨ ਕਿਰਪਾ ਕਰੋ ਹਰਿ। ਉਹਨਾਂ ਵਾਸਤੇ ਗੁਰਮੁਖ ਪਿਆਰਿਆਂ ਵਾਸਤੇ ਮਹਾ ਮਹੀਨੇ ਦੇ ਦਿਵਸ ਦਿਨ ਮੁਹੂਰਤ ਸੰਤਾਂ ਨੂੰ ਸੱਦ ਕੇ ਮੁਹੂਰਤ ਕਢਾਏ ਜਾਂਦੇ ਸਮਝਾਏ। ਪਰ ਗੁਰਮੁਖ ਦੇ ਅੰਦਰ ਮੁਹੂਰਤ ਕਿਵੇਂ ਕੱਢਣਾ ਹੈ, ਉੱਥੇ ਜਿਹੜਾ ਮਰਿਆਦਾ ਦੇ ਤੇ ਸਤਿਗੁਰ ਪਾਤਸ਼ਾਹ ਜੀ ਦੇ ਕਰਨਾ ਤੇ ਅਰਦਾਸ ਕਰਕੇ ਤੁਸੀਂ ਕੋਈ ਵੀ ਕਾਰਜ ਕਰੋ। ਅਰਜਨ ਸਾਹਿਬ ਜੀ ਮਕਰ ਦੇ ਮਹੀਨੇ ਪਰ ਆਏ ਪਾਤਸ਼ਾਹ ਦੀ ਬਖਸ਼ਿਸ਼ ਕਰਦੇ ਹਾਂ ਰਾਜ ਬੇਨਤੀ ਕਰਿਆ ਕਰਦਾ ਕਿ ਅੱਜ ਸੰਗਰਾਮ ਦਾ ਦਿਹਾੜਾ ਕਿਹਾ ਜਾਂਦਾ ਹੈ ਕਿ ਮਕਰ ਦਾ ਸੰਗਰਾਮ ਦਾ ਦਿਹਾੜਾ ਜਾਂ ਕੋਈ ਵੀ ਮਹੀਨਾ ਚੜ੍ਹਦਾ ਤੇ ਉਹ ਸੰਗਰਾਮ ਸ਼ਬਦ ਜਿਹੜਾ ਹੈ ਨਾ ਇਹ ਗੁਰੂ ਗ੍ਰੰਥ ਸਾਹਿਬ ਦੀ ਸੰਗਰਾਂਤੀ ਤੋਂ ਗੁਰੂਆਂ ਦੇ ਵਿੱਚ ਕ੍ਰਾਂਤੀ ਆ ਜਾਂਦੀ ਹੈ। ਉਹਦੇ ਬਦਲਾਅ ਆ ਜਾਂਦਾ ਸੀ, ਜਿਵੇਂ ਹੁਣ ਸਰਦੀ ਆ ਗਈ, ਫਿਰ ਅੱਗੇ ਆਸਤਾ ਆਸਤਾ ਇਸ ਤਰ੍ਹਾਂ ਸਰਦੀ ਤੋਂ ਬਾਅਦ ਗਰਮੀ ਆ ਗਈ। ਗੁਰੂ ਜੀ ਸਾਡਾ ਕਾਰਜ ਸੰਪੰਨ ਕਰੋ, ਸੰਪੂਰਨ ਕਰੋ। ਜਿਹੜੀਆਂ ਗੁਰੂ ਦੀ ਗੋਦ ਦਾ ਆਨੰਦ ਮਾਣਦੀਆਂ ਹਨ ਪਿਆਰੇ, ਤੁਹਾਡੇ ਵਰਗੇ ਗੁਰਮੁਖ ਪਿਆਰੇ। ਉਹਨਾਂ ਨੂੰ ਸਾਧ ਕਹਿੰਦੇ ਆ, ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧ ਲਿਆ, ਜਿਨ੍ਹਾਂ ਨੇ ਆਪਣੇ ਗਿਆਨ ਇੰਦਰੀਆਂ ਨੂੰ ਸਾਧ ਲਿਆ, ਜਿਨ੍ਹਾਂ ਨੇ ਇਸ ਵਾਸਤੇ ਕਹਿੰਦੇ ਕਿ ਉਹਨਾਂ ਗੁਰਮੁਖ ਪਿਆਰਿਆਂ ਦਾ ਤਨ ਤੇ ਮਨ ਉਹਨਾਂ ਦੇ ਸੰਗ ਨਾਲ ਹੋਰ ਗੁਰਮੁਖ ਪਿਆਰੇ ਵਰਸਾਏ ਹੋਏ ਸਾਧ ਸਹੀਦੀਆਂ ਬੈਠੇ ਹਨ, ਸਾਰੇ ਬੰਦਗੀ ਕਰਨ ਵਾਲੇ ਬੈਠੇ ਹਨ ਪਿਆਰਿਓ। ਇਸ ਵਾਸਤੇ ਕਹਿਣ ਲੱਗੇ ਦੂਜੇ ਪਾਸੇ ਉਹਨਾਂ ਦੀ ਵੀ ਗੱਲ, ਗੁਰੂ ਦਾ ਸੰਗ ਨਹੀਂ ਮਾਣਿਆ, ਗੁਰੂ ਗ੍ਰੰਥ ਸਾਹਿਬ ਦੀ ਗੋਦ ਦਾ ਆਨੰਦ ਨਹੀਂ ਮਾਣਿਆ, ਉਹਨਾਂ ਨੂੰ ਕਹਿੰਦੇ ਸਾਧ ਜਨਾਂ ਦੇ ਬਾਹਰ ਹੀ, ਉਹਨਾਂ ਤੋਂ ਬਿਨਾਂ ਉਹ ਵੱਖਰੀਆਂ ਰਹਿ ਗਈਆਂ। ਤੇ ਪਾਤਸ਼ਾਹ ਜੀ ਨੇ ਵਚਨ ਕੀਤਾ ਬਾਣੀ ਦੇ ਅੰਦਰ, ਕਿਵੇਂ ਉਹ ਵੱਖਰੀਆਂ ਰਹਿ ਗਈਆਂ, ਸਾਧ ਜਨਾਂ ਦੇ ਬਾਹਰ ਹੀ ਸੇ ਰਹਿਣ ਕਿਹੜੀਆਂ। ਜਿਵੇਂ ਆਸਾ ਜੀ ਦੀ ਵਾਰ ਦੇ ਅੰਦਰ ਸਤਿਗੁਰੂ ਜੀ ਨੇ ਵਚਨ ਕੀਤਾ, ਪੁਰਾਤਨ ਸਮੇਂ ਜ਼ਿਆਦਾਤਰ ਸਾਡੇ ਇੱਥੇ ਸਾਰੇ ਹੀ ਤਕਰੀਬਨ ਜ਼ਿਮੀਂਦਾਰ ਜਿਹੜੇ ਨੇ ਨਾ ਆਪਣੀ ਜ਼ਮੀਨ ਦੇ ਵਿੱਚ ਤਿਲ ਬੀਜਿਆ ਕਰਦੇ ਸਨ। ਤਿਲ ਤਾਂ ਹੁਣ ਵੀ ਹੁੰਦੇ ਹਨ, ਪਰ ਇੱਥੇ ਹੁਣ ਕਈਆਂ ਤਿਲਾਂ ਦੀ ਖੇਤੀ, ਬਾਜਰੇ ਦੀ ਖੇਤੀ ਇਹ ਹੋਇਆ ਕਰਦੀ ਸੀ। ਤਾਂ ਜਿਹੜੇ ਤਿਲਾਂ ਦੀ ਖੇਤੀ ਬੀਜਦੇ ਉਹਨਾਂ ਨੂੰ ਪਤਾ ਹੈ ਕਿ ਤੇ ਉਹਨਾਂ ਨੂੰ ਫਿਰ ਇੱਥੇ ਵੀ ਕੱਢਿਆ ਜਾਂਦਾ ਜਦੋਂ ਤਿਲਾਂ ਦੀ ਖੇਤੀ ਵੱਧਦੇ ਨਾ ਲੋਕ ਜ਼ਿਮੀਂਦਾਰ, ਤੇ ਉਹ ਬੂਟੇ ਦੇ ਨਿਸ਼ਾਨਾ ਉਹ ਛੱਡ ਦਿੰਦੇ ਦੇ ਲਗਵਾਰ ਸੁਣਨੇ ਅੰਦਰ ਤੇਜ ਜਿਵੇਂ ਕਹਿੰਦਾ ਇੱਕ ਦੇ ਅੰਦਰ ਜਿੰਨੇ ਕਰਦੇ ਨਾ ਉਹਨਾਂ ਪੀੜੀਆਂ ਨੂੰ ਜਾਂ ਜਿਹੜੇ ਸਾਹ ਜਨਾਂ ਦੇ ਬਾਹਰ ਤੇ ਉਹਨਾਂ ਨੂੰ ਦੁੱਖ ਭੋਗਣਾ ਪੈਂਦਾ। ਪਰਮਾਤਮਾ ਦਾ ਸੰਗ ਉਹ ਨਹੀਂ ਕਰ ਸਕਦੀਆਂ, ਸਾਧੂ ਦਾ ਸੰਗ ਉਹ ਨਹੀਂ ਕਰ ਸਕਦੀਆਂ। ਜਦੋਂ ਜਮਾਂ ਦੀ ਵਸਤ ਨਾਮ ਨੇ ਕਿਹਾ ਸੇਵਾ ਕੱਢ ਵਹੀ ਕਲਮਾ ਹੋ ਸਾਂਦੀਆਂ। ਇਸ ਕਰਕੇ ਸਭ ਤੋਂ ਪਹਿਲਾਂ ਵਾਰ-ਵਾਰ ਪਾਣੀ ਦੇ ਅੰਦਰ ਇਹ ਬਚਨ ਕਹਿੰਦੇ ਕਿ ਦੁੱਖ ਨਾ ਕਰੋ, ਜਮਾਂ ਦਾ ਵਸ ਕਰੀਆਂ ਉਹ ਜਮਾਂ ਦੇ
ਬਸ ਵਿੱਚ ਪੈ ਜਾਂਦੀਆਂ ਹਨ ਜੀਵ ਰੂਪੀ ਇਸਤਰੀਆਂ। ਕਹਿਣ ਲੱਗੇ ਅੱਗੇ ਫਿਰ ਉਹਨਾਂ ਦਾ ਨਾਮ ਲਿਖੇ ਹਨ ਜਿਨ੍ਹਾਂ ਨੇ ਮਾਣਿਆ ਹੈ, ਜਿਨ੍ਹਾਂ ਨੇ ਗਾਵਿਆ ਹੈ। ਮੁੱਖ ਗ੍ਰੰਥ ਹਨ 108 ਮੇਨ ਵੱਡੇ ਗ੍ਰੰਥ ਹਨ, ਧਾਰਮਿਕ ਗ੍ਰੰਥ। ਤਾਂ ਹੁਣ ਉਹ ਸਾਰੇ ਧਾਰਮਿਕ ਗ੍ਰੰਥ ਜਿਹੜੇ ਹਨ ਨਾ ਰੱਬ ਦੀਆਂ ਗੱਲਾਂ ਜ਼ਰੂਰ ਕਰਦੇ ਹਨ, ਪਰ ਰੱਬ ਦੇ ਨਾਲ ਸਿੱਧੀਆਂ ਗੱਲਾਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਪੜ੍ਹਨ ਵਾਲਾ ਹੈ। ਇਸ ਕਰਕੇ ਗੁਰੂ ਉਹ ਪਿਆਰੇ ਪਰਮਾਤਮਾ ਨਾਲ ਸਿੱਧੀਆਂ ਗੱਲਾਂ ਕਰਨੀਆਂ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਮਾਤਾਵਾਂ ਭੈਣਾਂ ਬੱਚੀਆਂ ਵਾਸਤੇ ਕੌਰ ਸ਼ਬਦ ਤੇ ਸਿੰਘਾਂ ਵਾਸਤੇ ਸਿੰਘ ਸ਼ਬਦ ਇਹ ਸਾਡੇ ਗੁਰੂ ਤੋਂ ਸਾਨੂੰ ਪ੍ਰਾਪਤ ਹੋਇਆ। ਸਾਨੂੰ ਇਸ ਗੱਲ ਦਾ ਮਾਣ ਹੈ। ਅੱਧਾ ਨਾਮ ਅਸੀਂ ਆਪ ਰੱਖਦੇ ਤੇ ਅੱਧਾ ਨਾਮ ਸਾਨੂੰ ਗੁਰੂ ਬਖਸ਼ਿਸ਼ ਕਰਦਾ ਹੈ। ਹੁਣ ਸਿੱਖਾਂ ਦੇ ਘਰ ਬੱਚਾ ਹੋਵੇ ਤੇ ਉਹ ਫਿਰ ਕੀ ਨਾਮ ਰੱਖਦਾ ਹੈ? ਕੁਲਦੀਪ ਸਿੰਘ, ਜਰਨੈਲ ਸਿੰਘ, ਸਿਮਰਨ ਸਿੰਘ। ਉਹ ਸਿੰਘ ਨਾਲ ਜ਼ਰੂਰ ਲਾਉਂਦਾ ਹੈ ਕਿਉਂਕਿ ਗੁਰੂ ਤੋਂ ਵਰਸਾਏ ਗਏ ਨਾ। ਗੁਰੂ ਨੇ ਸਾਡੇ ਤੇ ਇਹ ਮਿਹਰ ਭਰਿਆ ਹੱਥ ਰੱਖਿਆ ਨਾ, ਇਸ ਵਾਸਤੇ ਸਿੰਘ ਸ਼ਬਦ ਬਖਸ਼ਿਸ਼ ਕੀਤਾ। ਤੇ ਛੋਟੀ ਉਮਰ ਦੇ ਵਿੱਚ ਅੰਮ੍ਰਿਤ ਛਕਣ ਕਰਕੇ ਜਿਹੜਾ ਹੈ ਆਈ ਪਹੁੰਚ ਜਾਏਗਾ ਭਾਵੇਂ ਲੱਖ ਰੁਪਈਏ ਦਾ ਆਉਣਾ ਹੈ। ਉਹ ਕਹਿੰਦਾ ਮੈਨੂੰ ਬੁਲਟ ਮੁਰਸਰ ਚਾਹੀਦੀ ਭਾਵੇਂ 2 ਲੱਖ ਦੀ ਆਵੇ, ਭਾਵੇਂ ਦਰਜਾ ਚੁੱਕਣਾ ਪਵੇ ਮਾਤਾ ਪਿਤਾ ਆਇਓ ਅੰਮ੍ਰਿਤ ਦੀ ਚਾਹ ਕਰੇ ਅੱਗੇ ਵੀ ਨਵਰ ਕਰਨਾ ਹੈ। ਅਗਰ ਪਾਣ ਪਾਉਣਾ ਉਹ ਭਾਗਾਂ ਵਾਲੇ ਪਰਿਵਾਰ ਹੁੰਦੇ ਹਨ। ਇੱਕ ਵਾਰ ਸਾਰਾ ਪਰਿਵਾਰ ਅੰਮ੍ਰਿਤਧਾਰੀ ਦੇ ਤਾਂ ਇਹਨੂੰ ਗੁਰੂ ਬਖਸ਼ ਦੇ ਦਾਤ ਹੈ। ਉਹਨਾਂ ਨੇ ਗੁਰੂ ਸਿੰਘ ਨੂੰ ਸੱਦ ਕੇ ਕਹਿਣ ਲੱਗੇ ਅੱਜ ਅੰਮ੍ਰਿਤ ਦਾ ਬਾਟਾ ਤਿਆਰ ਕਰਨਾ ਹੈ ਤੇ ਖੰਡਾ ਦੇ ਬਾਟਾ ਚਮਕਾ ਦੇ ਜਿਹੜਾ ਬਾਟਾ ਹੈ ਅੰਮ੍ਰਿਤ ਦੇ ਵਿੱਚ ਜਾ ਕੇ ਸ਼ਿਕਾਇਤ ਕੀਤੀ ਸਤਿਗੁਰ ਪਾਤਸ਼ਾਹ ਜੀ ਦੇ ਕੋਲ। ਜਿਹੜਾ ਜੀ ਉਹਨਾਂ ਨੂੰ ਆਖਿਆ ਬਾਬਾ ਜੀ ਕੋਲ ਤੇ ਕਹਿਣ ਲੱਗੇ ਬਾਬਾ ਦੀਪ ਸਿੰਘ ਜੀ ਹੁਣ ਤਾਂ ਬਾਟਾ ਚਮਕਾ ਮਾਰਨ ਲੱਗ ਪਿਆ ਹੈ, ਹੁਣ ਤੇ ਛੱਡ ਦਿਓ, ਹੁਣ ਤੇ ਬੜਾ ਪਵਿੱਤਰ ਹੋ ਗਿਆ ਹੈ, ਲਿਖਦਾ ਪਿਆ ਹੈ, ਉਹਦੇ ਵਿੱਚੋਂ ਮੂੰਹ ਦਿਸਦਾ ਪਿਆ ਤੇ ਬਾਬਾ ਦੀਪ ਸਿੰਘ ਜੀ ਪਤਾ ਨਹੀਂ ਕੀ ਕਿਹਾ। ਇਸ ਕਰਕੇ ਪਿਆਰਿਓ ਕਿ ਇਹ ਸ਼ਰਧਾ, ਇਹ ਪਿਆਰ ਤੇ ਜੰਗਾਂ ਯੁੱਧਾਂ ਦੇ ਵਿੱਚ ਵੀ ਸਤਿਗੁਰ ਪਾਤਸ਼ਾਹ ਜੀ ਨਾਲ ਲੈ ਜਾਂਦੇ, ਬੜੇ ਜ਼ੋਰ ਦਿਖਾਉਂਦੇ ਬਾਬਾ ਦੀਪ ਸਿੰਘ ਜੀ। ਤੇ ਜਦੋਂ ਪਹਾੜੀ ਰਾਜੇ ਤੇ ਕਬੀਲੇ ਦਾ ਰਾਜਾ ਉਹ ਪਛੜੇ ਉਸ ਇਲਾਕੇ ਬੜਾ ਪ੍ਰਚਾਰ ਕੀਤਾ ਬਾਬਾ ਦੀਪ ਸਿੰਘ ਜੀ। ਇਧਰੋਂ ਸਤਿਗੁਰੂ ਪਾਤਸ਼ਾਹ ਜੀ ਜਿਹੜਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਤਿਆਗ ਦਿੱਤਾ, ਬੜੇ ਜੰਗ ਯੁੱਧ ਹੋਏ, 40 ਮੁਕਤੇ ਜਿੱਥੇ ਉਹਨਾਂ ਦਾ ਇਤਿਹਾਸ ਪਿਆਰਿਓ। ਉਸ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਜੀ ਦੁਨੀਆ ਨੂੰ ਉਜਾੜਦਿਆਂ ਹੋਇਆ ਤਾਂ ਸ੍ਰੀ ਗੁਰੂ ਕਲਗੀਆਂ ਵਾਲੇ ਪਿਤਾ ਮਹਾਰਾਜ ਨੇ ਫਿਰ ਹੁਕਮ ਕੀਤਾ ਭਾਈ ਮਨੀ ਸਿੰਘ ਜੀ ਉਹਨਾਂ ਨੂੰ ਵੀ ਕਿਹਾ ਹੋਇਆ ਸੀ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ ਉਹਨਾਂ ਨੂੰ ਸੌਂਪੇ ਸਨ ਤੇ ਉਹਨਾਂ ਤੋਂ ਲੈ ਕੇ ਅੱਜ ਦੀ ਬਾਣੀ ਜਿਹੜੀ ਹੈ ਉਹ ਪੈਡ ਕਰਨੀ ਹੈ ਪਾਪ ਲਿਖਣੀ। ਕਿਉਂਕਿ ਜਿਸ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇਸ ਗੁਰੂ ਗ੍ਰੰਥ ਸਾਹਿਬ ਦਾ ਗੁਰੂ 5ਵੇਂ ਪਾਤਸ਼ਾਹ ਜੀ ਨੇ ਪ੍ਰਕਾਸ਼ ਕਰਾਇਆ ਸੀ ਨਾ ਹਰਿਮੰਦਰ ਸਾਹਿਬ ਦੇ ਵਿੱਚ, ਉਹਦੇ ਵਿੱਚ 5 ਗੁਰੂ ਸਾਹਿਬਾਨਾਂ ਦੀ ਬਾਣੀ ਸੀ, 11 ਭੱਟਾਂ ਦੀ ਬਾਣੀ ਸੀ, ਗੁਰਸਿੱਖਾਂ ਦੀ ਬਾਣੀ ਸੀ, 15 ਭਗਤਾਂ ਦੀ ਬਾਣੀ ਸੀ। ਪਰ ਗੁਰੂ ਤੇਗ ਗੁਰੂ ਬਣਿਆ ਤਾਂ ਉਹਨਾਂ ਦੀ ਬਾਣੀ ਤਖਤ ਹੈ ਗੁਰੂ ਹਰਿਮੰਦਰ ਜੀ, ਤਖਤ ਪਟਨਾ ਸਾਹਿਬ ਤੇ ਅਨੰਦਪੁਰ ਸਾਹਿਬ ਤੇ ਸਾਹਿਬ ਉਹ ਤਖਤ ਹੈ। ਹਜ਼ੂਰ ਸਾਹਿਬ ਉਹ ਲੈ ਕੇ ਜਾਣ ਦੀ ਬਾਦਸ਼ਾਹ ਦੀ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਇਸ ਦੇ ਨਾਲ
ਕਹਿੰਦੇ ਹਨ ਉਹ ਮਾਰਾ ਕਰਦਾ ਜੀ ਉਹ ਚਾਰ ਰੂਪ ਹੋ ਗਏ ਬਾਬਾ ਦੀਪ ਸਿੰਘ ਜੀ ਦੇ ਪਿਆਰੇ ਤਾਂ ਕਹਿੰਦੇ ਹਨ ਕਿ ਸਰੂਪ ਕਿਤਨੇ ਸਨ ਉਹ ਲਿਖੇ ਗਏ ਤਾਂ ਇਹਨਾਂ ਦਾ ਕੀ ਕਰੀਏ ਤੇ ਉਹਦੇ ਵਿੱਚ ਸਰੋਵਰ ਬਣਾਇਆ ਸਭ ਤੋਂ ਕਹਿੰਦੇ ਕਿ ਇਹਦੇ ਵਿੱਚ ਤੁਸੀਂ ਇਹ ਜਿਹੜੀਆਂ ਹਨ ਇਹਨੂੰ ਦੇਖਦੇ ਹਨ ਹੱਥ ਦੇ ਨਾਲ ਜਿਹਨਾਂ ਨੂੰ ਲਿਖਣਾ ਨਹੀਂ ਆਉਂਦਾ ਤੇ ਉਹ ਊੜਾ ਐੜਾ ਦੇਖ ਕੇ ਅੱਖਾਂ ਵੱਲੋਂ ਦੇਖ ਕੇ ਲਿਖਦੇ ਹਨ ਤੇ ਉਹਨਾਂ ਨੂੰ ਲਿਖਣਾ ਆ ਜਾਂਦਾ ਹੈ ਜਿਹੜੇ ਪੜ੍ਹਦੇ ਹਨ ਉਹਨਾਂ ਨੂੰ ਪੜ੍ਹਨਾ ਆ ਜਾਂਦਾ ਹੈ ਜਿਹਨਾਂ ਨੂੰ ਪੜ੍ਹਨਾ ਨਹੀਂ ਜਿੱਥੇ ਬੜੇ ਬੜੇ ਵਿਦਵਾਨ ਹੋਏ ਹਨ ਕਹਿਣ ਲੱਗੇ ਇਹ ਸਾਡੀ ਗੁਰੂ ਕੀ ਕਾਸ਼ੀ ਬਾਬਾ ਦੀਪ ਸਿੰਘ ਜੀ ਦੀ ਡਿਊਟੀ ਲਾ ਗਏ ਉਹਨਾਂ ਨੇ ਹੋਰ ਸਰੂਪ ਵੀ ਲਿਖੇ ਕਿ ਸੇਵਾ ਸੂਬੇ ਸਰਹੰਦ ਵੱਲੋਂ ਉਹ ਬਦਲਾ ਲੈਣਾ ਹੈ ਢੰਡੋਰੇ ਵਾਲੇ ਪੀਰ ਬੁੱਧੂ ਸ਼ਾਹ ਦਾ ਬਦਲਾ ਲੈਣਾ ਹੈ ਉਹਨੂੰ ਇਹਨਾਂ ਜ਼ਾਲਮਾਂ ਨੇ ਖੋਹ ਕੇ ਮਾਰਿਆ ਹੈ ਕਹਿਣ ਲੱਗੇ ਚਮਕੌਰ ਦੀ ਗਲੀ ਦੇ ਅੰਦਰ ਸਾਡੇ ਵੱਡੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੈ ਉਹਦਾ ਬਦਲਾ ਲੈਣਾ ਹੈ ਜਾ ਕੇ ਤੇ ਪਿਆਰੋ ਉਹ ਨੀਤੀਆਂ ਪਾ ਕੇ ਨਾ ਇਹ ਸਾਰਾ ਇਤਿਹਾਸ ਜਦੋਂ ਦੇਖਿਆ ਕਹਿਣ ਲੱਗੇ ਬਾਪੂ ਇਹ ਕੱਚੀ ਚਮਕੌਰ ਦੀ ਗੜੀ ਮੂਹਰੇ ਕਿਹੜਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ ਝੋਰਾ ਕਰੀ ਨਾ ਕਿਹੜੇ ਆਨੰਦਪੁਰ ਦਾ ਕੁੱਲੀ ਕੁੱਲੀ ਨੂੰ ਕਿਹੜਾ ਬਣਾ ਦਿਆਂਗੇ ਅਸੀਂ ਉੱਠਾਂਗੇ ਮਾਝੀ ਵਾੜੇ ਦੇ 70 ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ ਜਿੰਨਾ ਕੰਡਿਆਂ ਦਿੱਤਾ ਨਾ ਸੌਣ ਦੇ ਨੂੰ ਸ਼ਾਮ ਦਿਆਂਗੇ ਠੰਡੇ ਫਿਰ ਸਾਹਮਣੇ ਦਾ ਰਾਹ ਹੋਇਆ ਤੇ ਦੂਸਰੇ ਜੰਗ ਦੇ ਅੰਦਰ ਜਦੋਂ ਸਰਹੰਦ ਕੀਤੀ ਨਾ ਪਿਆਰਿਓ ਤੇ ਬਾਬਾ ਜੀ ਦੇ ਗੁਰੂ ਦੇ ਕਹਿਣ ਤੇ ਜਾਇ ਕਰਨ ਦਾ ਸਤਿਗੁਰੂ ਤੋਂ ਖਾਨ ਤੋਂ ਆਉਣ ਵਾਲਾ ਉਸ ਤੋਂ ਉਪਰੰਤ ਫਿਰ ਆਪਣੇ ਇਲਾਕੇ ਵਿੱਚ ਚਲੇ ਗਏ ਬਾਬਾ ਬੰਦਾ ਸਿੰਘ ਬਹਾਦਰ ਸਿੰਘ ਇਲਾਕੇ ਵਿੱਚ ਜਾ ਕੇ ਪ੍ਰਚਾਰ ਕਰੋ ਬਾਬਾ ਬੰਦਾ ਸਿੰਘ ਜੀ ਪੰਡੇ ਤੇ ਉਹਨਾਂ ਨੂੰ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਾ ਨਾ ਤੇ ਉਹਨਾਂ ਨੇ ਚਿੱਠੀਆਂ ਪਾ ਦਿੱਤੀਆਂ ਨੇੜੇ ਨੇੜੇ ਜਿਹੜੇ ਵੀ ਗੁਰਸਿੱਖ ਰਹਿੰਦੇ ਸਨ ਤੇ ਸੰਗਤਾਂ ਘਾ ਕੇ ਪਹੁੰਚ ਗਈਆਂ 5000 ਦੇ ਕਰੀਬ Oh,